स्वागत लै के हाज़र हाँ जी तुहाडा अपना लाइव मॉर्निंग प्रोग्राम गल्लां ते गीत। मैं हाँ शुक्रगुजार सिंह। दोस्तों, किसी शायर ने कहा है कि समा बड़ा बलवान बेलियो, समा बड़ा बलवान, समा बंदे नूं वक्त च पावे, समा बंदे नूं तख्त बिठावे, समा बंदे दी कढ लैंदा जान, समा बड़ा बलवान बेलियो, समा बड़ा बलवान। वाकई समा बहुत बलवान है। समा ज्यों ज्यों अगे चलता है त्यों त्यों सानूं विकास भी दिंदा है। समा जे सानूं खड़ोत बख्शदा है तां समा साडी जिंदगी दे विच बदलाव भी लिआउंदा है। बदलाव जरूरी है, साडी जिंदगी दा नियम है। जे अगे असीं वधना है तां बदलाव सानूं किसे ना किसे तरह स्वीकार करना पवेगा। गुरबाणी कहिंदी है कि विश्वे चसिया घड़िया, पहरा थित्ती वारी एक माह हुआ, सूरज एको रुत अनेक, नानक करते के केते वेस। दिन दिन तो दोपहर, दोपहर तो शाम, शाम तो रात हुंदी है। ते जे इसे तरह असीं सभ्याचार की गल करते हाँ तां सभ्याचार दे संदर्भ तो भी कई तरह के बदलाव साडी जिंदगी दे विच आए ने। सभ्याचार दे विच समें समें अनुसार की बदलाव आए ने, कैसे बदलावों ने साडी जिंदगी नूं प्रभावित किया है, कौन कहिंदा है कि बदलाव ठीक है ते कौन कहिंदा है कि बदलाव नहीं होने चाहिए सभ्याचारक संदर्भ तो, ये सारे विषय के उत्ते असीं गलबात करनी है अज प्रोग्राम गल्लां ते गीत विच। ते मेरा साथ देणगे डॉक्टर आशा सिंह घुम्मण जी, जो कि रिटायर्ड प्रिंसीपल ने अते नाल दे नाल प्रधान ने सिरजना केंद्र कपूरथला दे। बहुत बहुत स्वागत है। बहुत मेहरबानी जी, बहुत चंगा लग रहा सरदार शुक्रगुजार सिंह जी, और मैं धन्यवादी हाँ दूरदर्शन का कि आप एक बहुत अहम विषय पर अज गलबात कर रहे हैं। बहुत मेहरबानी जी। सर, समय समय के नाल सभ्याचारक बदलाव साडी जिंदगी नूं प्रभावित भी किया। कई विद्वान कहिंदे ने कि बदलाव जरूरी है, तो कई कहिंदे ने कि शायद साडी जिंदगी नूं इस तरह प्रभावित कर दिता है कि असी सही मायनों दे विच अगे नहीं वध रहे। बेशक दूजा रूप स्वीकारना, होर सभ्याचार नूं स्वीकारना, होर रीति रिवाजां नूं स्वीकारना जरूरी है, कई बार समय की लोड़ हुंदी है, पर अपनी जड़ां नूं आप पुट बहना जां अपने अतीत नूं ही भुल बैठना कितना हानिकारक हो सकता है? देखो, सब तो पहली गल तो है कि दुनिया का कोई भी सभ्याचार होवे जी, उहदे च निरंतर परिवर्तनशीलता तो रहनी ही रहनी, क्योंकि कल्चर जड़ा वो फ्लक्स है, वो कोई सॉलिड चीज़ नहीं हैगी। बिल्कुल। उदे विच बाहरली प्रभाव भी पैंदे ने, उदे जिहड़े अंदरूनी प्रोसैस चल रहे ने उन्हां करके भी उदे विच बदलाव आउणे ही आउणे आ। जी जी। जे असी पंजाबी सभ्याचार की गल करिए ते इहदे विच भी सदियां तो, क्योंकि सभ्याचार जिहड़ा है वह स्थापित हुंदा इतिहासक विकास तो, उहदी विलक्षणता बनदी इतिहासक तो, सदियां तो, सालां तो चल रहा जिहड़ा चलन है, प्रक्रिया है, विहार है, उहदे विचों इह उपजदा स्थापित हुंदा। सो सदियां तो जिहड़ा स्थापित होया सभ्याचार है उहदे विच परिस्थितियां ने, बाहरले जिहड़े प्रभाव ने उन्होंने पंजाब विच ते खास तौर पर, क्योंकि बाहरले प्रभाव बहुत पए जी, कदी हून आ गए, कदी शक आ गए, कदी मुसलमान आ गए, कदी अंग्रेज़ आ गए। सो भूगोलिक हदां जिहड़ियां ने उह भी किसी वेले दिल्ली तो पिशावर तक सन, फिर पाकिस्तान की वंड तो बाद होर छोटा होया, हिमाचल हरियाणा निकलन तो बाद फिर, और जिहड़ा प्रवास है खास तौर पर ग्लोबलाइजेशन के अंडर, उहदे प्रभाव पैने ही पैने सन, परिवर्तनशीलता आउणी ही आउणी सी। इस करके इह तां सानूं एक्सैप्ट करना पएगा। पर जिहड़ी तुसीं दूसरी गल कही है ना, वी जिहड़ी साडी विलक्षणता है, जिहड़ी साडी मौलिक मूल सिद्धांत ने जिहड़े साडे सभ्याचार दे, जे वह बुरी तरह बदल गया तो फिर तो वक्री पहचान कोई रह ही ना रही जी। बिल्कुल। फिर तो वह सभ्याचार साडा सभ्याचार नहीं रहेगा, वह तो फिर किसी होर दा सभ्याचार हो गया। जे असीं पुराने समय सिंधु घाटी की गल कर लीए, बिल्कुल, फिर हौली हौली समा बदलिया, मुगल आ गए, मुगलों तो बाद अंग्रेज आए, अंग्रेजों तो बाद साडा पंजाब सानू मिलिया, है ना, कई तरह के समय के विचों साडा पंजाब निकलिया, पंजाबी सभ्याचार निकलिया। हुण 2021 पंजाब 2021, तुसीं अतीत दे सभ्याचार नूं लैके, पंजाबी सभ्याचार नूं लैके ते वर्तमान दे पंजाबी सभ्याचार नूं लैके किस तरह देखदे हो? असल विच जिहड़े भी प्रभाव पए ना, जिहड़े बहरूनी प्रभाव पए ने हमलावरां दे, क्योंकि साडी भूगोलिक स्थिति इस किस्म दी है कि जिहड़े बाहरले ताड़वी सन, हमलावर सन, उन्हां ने दिल्ली जिहड़ा कि हैडक्वाटर सी उत्थे तक पहुँचना, जो उस तो अगे पहुँच करनी है तो कुदरती गल है पंजाब नूं लताड़ के उन्होंने लंघना सी जी।
ਬਾਹਰਲੇ ਹਮਲਾਵਰ ਜਦੋਂ ਵੀ ਆਉਂਦੇ ਨੇ ਉਹ ਸਾਰੇ ਦੇ ਸਾਰੇ ਵਾਪਸ ਨਹੀਂ ਜਾਂਦੇ ਹੁੰਦੇ, ਉਹਨਾਂ ਨੇ ਰਾਜ ਕਰਨਾ। ਉਹ ਰਾਜ ਕਰਨ ਦੇ ਵਿੱਚ ਉਹ ਆਦਾਨ ਪ੍ਰਦਾਨ ਹੁੰਦਾ ਹੈ ਉਸ ਬਹਿਰੂਨੀ ਸੱਭਿਆਚਾਰ ਦਾ, ਅਤੇ ਉਹਦੇ ਵਿੱਚੋਂ ਕੁਛ ਗੱਲਾਂ ਜਿਹੜੀਆਂ ਨੇ ਉਹ ਗ੍ਰਹਿਣ ਕਰ ਲਈਆਂ ਜਾਂਦੀਆਂ ਸਦੀਆਂ ਤੋਂ ਬਾਅਦ। ਲੇਕਿਨ ਜਿਹੜਾ ਅਜੋਕਾ ਸਮਾਂ ਲੰਘ ਰਿਹਾ ਨਾ, ਉਹਦੇ ਵਿੱਚ ਜਿਹੜੇ ਪਿਛਲੇ 40-50 ਸਾਲ ਦਾ ਸਮਾਂ ਗੁਜ਼ਰ ਰਿਹਾ, ਉਸ ਨੇ ਇਸ ਕਿਸਮ ਦੇ ਪ੍ਰਭਾਵ ਪਾਏ ਨੇ ਜਿਹੜੇ ਪ੍ਰਭਾਵ ਸਾਡੀ ਜਿਹੜੀ ਮੂਲਕਤਾ ਸੀ ਸਮਾਜ ਦੀ, ਸੱਭਿਆਚਾਰ ਦੀ, ਸੱਭਿਅਤਾ ਦੀ, ਸੰਸਕ੍ਰਿਤੀ ਦੀ, ਉਸ ਨੂੰ ਬੜੀ ਬੁਰੀ ਤਰ੍ਹਾਂ ਖੋਰਾ ਲਾਇਆ। ਸੋ ਉਹ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ। ਹੁਣ ਚਿੰਤਾ ਕੌਣ ਕਰੇਗਾ? ਜਿਹੜੀ ਪੁਰਾਤਨ ਪੀੜ੍ਹੀ ਹੈ ਉਹਦੇ ਕੋਲ, ਕਿਉਂਕਿ ਪੁਰਾਤਨ ਸੱਭਿਆਚਾਰ ਦਾ ਟਕਰਾਓ ਕਰਨ ਲਈ ਵਰਤਮਾਨ ਦੇ ਨਾਲ ਦੋਵੇਂ ਚੀਜ਼ਾਂ ਆਉਂਦੀਆਂ। ਬਿਲਕੁਲ। ਨੌਜਵਾਨ ਪੀੜ੍ਹੀ ਨੂੰ ਜਿਹੜਾ ਇਹ ਵਰਤਾਰਾ ਹੈ ਉਹਦੇ ਕੋਲ ਬੈਂਚ ਮਾਰਕ ਨਹੀਂ ਹੈਗੇ ਪਿਛਲੇ, ਸੋ ਉਹਨੂੰ ਤਾਂ ਸਾਰਾ ਕੁਛ ਠੀਕ ਲੱਗ ਰਿਹਾ। ਬਿਲਕੁਲ। ਅਸੀਂ ਜਿਹੜੇ ਜਿਨ੍ਹਾਂ ਨੇ ਪੁਰਾਤਨਤਾ ਵੀ ਦੇਖੀ ਹੈ, ਪੁਰਾਤਨ ਸੱਭਿਆਚਾਰ ਵੀ ਦੇਖਿਆ, ਅੱਜ ਤੋਂ 40-50 ਸਾਲ ਪਹਿਲਾਂ ਦਾ ਜਿਹੜਾ ਸੱਭਿਆਚਾਰ ਹੈ ਉਸ ਨੂੰ ਵੀ ਹੰਢਾਇਆ, ਵੇਖਿਆ ਹੈ, ਉਸ 'ਚੋਂ ਵਿਚਰੇ ਹਾਂ, ਉਹ ਜਦੋਂ ਅੱਜ ਦੇ ਆਧੁਨਿਕ ਸੱਭਿਆਚਾਰ ਨਾਲ, ਅਸੀਂ ਪੰਜਾਬੀ ਆਧੁਨਿਕ ਸੱਭਿਆਚਾਰ ਨਾਲ ਜਦੋਂ ਉਸਦਾ ਕੰਪੈਰੀਜ਼ਨ ਕਰਦੇ ਹਾਂ ਤਾਂ ਫਿਰ ਸਾਨੂੰ ਲੱਗਦਾ ਕਿ ਸਾਡਾ ਜਿਹੜਾ ਬੜੀ ਇੱਕ ਵੱਖਰੀ ਕਿਸਮ ਦਾ ਵਿਲੱਖਣ ਸੱਭਿਆਚਾਰ ਸੀ ਉਹਦੇ ਵਿੱਚ ਬੜਾ ਨਿਗਾਰ ਆ ਰਿਹਾ, ਬਹੁਤ ਨੈਗੇਟਿਵਿਟੀ ਆ ਰਹੀ ਹੈ, ਉਹਦਾ ਇੰਨਾ ਜ਼ਿਆਦਾ ਖੋਰਾ ਲੱਗ ਰਿਹਾ ਵੀ ਸ਼ਾਇਦ ਆਉਣ ਵਾਲੇ ਸਮੇਂ 'ਚ ਜੇ ਅਸੀਂ ਇੱਦਾਂ ਹੀ ਬਦਲਦੇ ਰਹੇ ਅਤੇ ਸਾਡੀ ਪਹਿਚਾਣ ਜਿਹੜੀ ਹੈ ਉਹ ਪੰਜਾਬੀ ਪਹਿਚਾਣ ਨਹੀਂ ਰਹੇਗੀ। ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿ ਪੰਜਾਬੀਆਂ ਦੇ ਜਿਗਰੇ, ਪੰਜਾਬੀਆਂ ਦੀ ਹਿੰਮਤ, ਪੰਜਾਬੀਆਂ ਦਾ ਜਜ਼ਬਾ, ਲੰਬੀਆਂ ਹੇਕਾਂ, ਸਾਡੀਆਂ ਘੋੜੀਆਂ, ਸਾਡੀਆਂ ਸਿੱਠਣੀਆਂ, ਸਾਡੇ ਸੁਹਾਗ, ਸਾਡਾ ਲੋਕ ਸਾਹਿਤ, ਪੰਜਾਬੀ ਵਿਰਸਾ ਬਹੁਤ ਵਿਸ਼ਾਲ ਹੈ। ਅਤੇ ਜੇਕਰ ਅਸੀਂ ਪੰਜਾਬੀ ਸੱਭਿਆਚਾਰਕ ਗੁਣਾਂ ਦੀ ਗੱਲ ਨਾ ਕਰੀਏ, ਲੱਛਣਾਂ ਦੀ ਗੱਲ ਨਾ ਕਰੀਏ, ਤਾਂ ਮੇਰੇ ਹਿਸਾਬ ਨਾਲ ਕੋਈ ਵੀ ਪ੍ਰੋਗਰਾਮ ਹੋਵੇ ਉਹ ਅਧੂਰਾ ਰਹਿ ਜਾਏਗਾ ਜੇ ਅਸੀਂ ਪੰਜਾਬੀ ਸੱਭਿਆਚਾਰ ਦੀ ਗੱਲ ਕਰਦੇ ਹੋਈਏ। ਪੰਜਾਬੀ ਸੱਭਿਆਚਾਰਕ ਗੁਣ ਅਤੇ ਲੱਛਣ, ਪਹਿਲੀ ਗੱਲ ਤਾਂ ਹਰ ਸੱਭਿਆਚਾਰ ਦੀ ਵਿਲੱਖਣਤਾ ਹੁੰਦੀ ਹੋਈ ਉਸ ਜਨ ਸਮੂਹ ਦੀ, ਤਾਂ ਹੀ ਅਸੀਂ ਉਸ ਸੱਭਿਆਚਾਰ ਨੂੰ ਉਸ ਜਨ ਸਮੂਹ ਦੇ ਮੁਤਾਬਕ ਨਾਂ ਦਿੰਦੇ ਹਾਂ। ਜੀ ਜੀ। ਸੋ ਉਹਦੇ ਵਿੱਚ ਉਸਦਾ ਵਿਲੱਖਣ ਖਾਣ ਪੀਣ ਸ਼ਾਮਿਲ ਹੁੰਦਾ, ਉਸਦਾ ਰਹਿਣ ਸਹਿਣ ਸ਼ਾਮਿਲ ਹੁੰਦਾ, ਉਸਦਾ ਪਹਿਰਾਵਾ ਸ਼ਾਮਿਲ ਹੁੰਦਾ, ਉਸ ਦੀ ਬੋਲੀ ਸ਼ਾਮਿਲ ਹੁੰਦੀ ਹੈ, ਲੋਕ ਸਾਹਿਤ ਸ਼ਾਮਿਲ ਹੁੰਦਾ, ਲੋਕ ਕਲਾਵਾਂ ਸ਼ਾਮਿਲ ਹੁੰਦੀਆਂ ਨੇ, ਲੋਕ ਵਿਸ਼ਵਾਸ ਸ਼ਾਮਿਲ ਹੁੰਦੇ ਨੇ, ਮੇਲੇ, ਤਿਉਹਾਰ, ਕਾਨੂੰਨ, ਵਿਗਿਆਨ, ਉਸਦਾ ਧਰਮ, ਇਹ ਸਾਰਾ ਕੁਝ ਸ਼ਾਮਿਲ ਹੁੰਦਾ। ਜੀ ਜੀ। ਸੋ ਇਹ ਸਾਰਾ ਤਾਂ ਸਾਡਾ ਦੂਸਰਿਆਂ ਨਾਲੋਂ ਵਿਲੱਖਣ ਹੈ, ਤਾਂ ਹੀ ਅਸੀਂ ਇਹ ਪੰਜਾਬੀ ਸੱਭਿਆਚਾਰ ਦਾ ਹਿੱਸਾ ਬਣਨੇ ਹਾਂ। ਜੀ। ਦੂਸਰੇ ਇੱਕ ਵਿਅਕਤੀਗਤ ਗੁਣ ਜਿਹੜੇ ਨਾ ਸਾਡੇ ਜਨ ਸਮੂਹ ਦੇ ਵਿੱਚ ਮੈਜੋਰਟੀ ਦੇ, ਦੇਖੋ ਸ਼ਖਸੀ ਵਖਰੇਵੇਂ ਤਾਂ ਹਮੇਸ਼ਾ ਰਹਿੰਦੇ ਨੇ, ਹਰ ਸਮਾਜ ਵਿੱਚ ਸ਼ਖਸੀ ਵਖਰੇਵੇਂ ਰਹਿਣੇ ਹੀ ਹੁੰਦੇ ਨੇ। ਜੀ ਜੀ। ਕਿਉਂਕਿ ਜੇ ਉਹ ਯਕਰੰਗੀ ਹੋ ਜਾਏਗਾ ਫਿਰ ਤਾਂ ਉਹਦੇ 'ਚ ਨੀਰਸਤਾ ਪੈਦਾ ਹੋ ਗਈ। ਬਿਲਕੁਲ। ਸੋ ਉਹ ਵਖਰੇਵੇਂ ਥੋੜ੍ਹੇ ਬਹੁਤੇ ਰਹਿਣੇ ਹੁੰਦੇ ਨੇ, ਪਰ ਓਵਰਆਲ ਜਿਹੜਾ ਜਨ ਸਮੂਹ ਹੈ ਉਹਦੇ ਵਿੱਚ ਇਹ ਸਮਝਿਆ ਜਾਂਦਾ ਵੀ ਪੰਜਾਬੀ ਇਹ ਬੜੇ ਖੁੱਲ੍ਹ ਦਿਲੇ, ਜੀ, ਖੁੱਲ੍ਹੇ ਡੁੱਲੇ ਸੁਭਾਅ ਵਾਲੇ, ਖੁੱਲ੍ਹਾ ਖਾਣ ਪੀਣ ਵਾਲੇ, ਖੁੱਲ੍ਹਾ ਵਿਚਰਨ ਵਾਲੇ। ਬਿਲਕੁਲ। ਔਰ ਜਦੋਂ ਅਸੀਂ ਹੁਣ ਗਲੋਬਲਾਈਜੇਸ਼ਨ ਦੀ ਗੱਲ ਕਰਦੇ ਹਾਂ, ਬਾਹਰਲੇ ਲੋਕ ਜਿਹੜੇ ਨੇ, ਅੰਗਰੇਜ਼ ਲੋਕ ਨੇ, ਉਹ ਬੜੇ ਇੰਟਰੋਵਰਟ ਨੇ, ਅਸੀਂ ਐਕਸਟਰੋਵਰਟ ਹਾਂ, ਅਸੀਂ ਬਾਹਰ ਵਿਚਰ ਕੇ ਫਿਰ ਅਸੀਂ, ਸਾਡੇ ਕੋਲ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਪੰਜਾਬੀ ਸੱਭਿਆਚਾਰ 'ਚ ਉਹ ਹੈ ਰਿਸ਼ਤੇਦਾਰੀਆਂ ਦੀ ਆਪਸੀ ਮਿਲਵਰਤਨ ਅਤੇ ਆਪਸੀ ਸਾਂਝ। ਜੀ ਜੀ। ਅਸੀਂ ਵੱਡੀਆਂ ਖੇਚਲਾਂ ਕਰਕੇ ਵੀ ਉਹ ਜਿਹੜੀਆਂ ਸਮਾਜਿਕ ਸਾਂਝਾਂ ਨੇ ਉਹ ਕਾਇਮ ਰੱਖਣਾ ਚਾਹੁੰਦੇ ਸਾਂ। ਸੋ ਸਾਡੇ ਵਿੱਚ ਇਹ ਜਿਹੜਾ ਗੁਣ ਸੀ, ਔਰ ਸਾਡੀਆਂ ਭੂਗੋਲਿਕ ਜਿਹੜੀਆਂ ਸਥਿਤੀਆਂ ਨੇ ਉਹਨਾਂ ਕਰਕੇ ਸਾਡੇ 'ਚ ਜਿਸਮਾਨੀ ਤਾਕਤ ਪੈਦਾ ਕਰਨ ਦਾ ਮਜਬੂਰੀ ਵੀ ਸੀ, ਸ਼ੌਂਕ ਵੀ ਸੀ, ਕਿਉਂਕਿ ਹਮਲਾਵਰਾਂ ਦਾ ਟਾਕਰਾ ਕਰਨਾ ਸੀ। ਸੋ ਉਹ ਸ਼ੌਂਕ, ਹਥਿਆਰਾਂ ਦੇ ਸ਼ੌਂਕ, ਜਿਸਮਾਨੀ ਤਾਕਤ ਦੇ ਸ਼ੌਂਕ, ਇਹ ਸਾਰੇ ਪੰਜਾਬੀਆਂ ਦੇ ਨਵੇਕਲੇ ਸ਼ੌਂਕ ਸਨ। ਜੀ ਬਿਲਕੁਲ। ਔਰ ਜਿਹੜਾ ਖਿੱਤਾ ਜਿਹਦੇ 'ਤੇ ਹਮਲਾਵਰ ਜ਼ਿਆਦਾ ਆਉਂਦੇ ਨੇ, ਝਾੜ ਵੀ ਜ਼ਿਆਦਾ ਆਉਂਦੇ ਨੇ, ਉਹਨਾਂ ਵਿੱਚ ਇੱਕ ਵੱਖਰੀ ਇੱਕ ਟੈਂਡੈਂਸੀ ਜਿਹੜੀ ਉਹ ਪੈਦਾ ਹੋਣੀ ਕੁਦਰਤੀ ਹੈ ਕਿ ਉੱਥੇ ਔਰਤਾਂ ਮਹਿਫੂਜ਼ ਨਹੀਂ ਹੁੰਦੀਆਂ। ਜੀ ਜੀ। ਸੋ ਫਿਰ ਔਰਤਾਂ ਦਾ ਤਕਰੀਬਨ ਦਾਇਰਾ ਜਿਹੜਾ ਉਹ ਘਰ ਤੱਕ ਸੀਮਿਤ ਹੋ ਜਾਂਦਾ। ਬਿਲਕੁਲ। ਉਹਦੇ 'ਚੋਂ ਹੀ ਸ਼ਰਮ ਹਯਾ ਜਿਹੜੀ ਹੈ ਉਹ ਪੈਦਾ ਹੁੰਦੀ ਹੈ, ਉਹਦੇ ਤੋਂ ਹੀ ਜਿਹੜੀ ਮੇਲ ਡੋਮੀਨੈਂਸ ਹੈ ਉਹ ਪੈਦਾ ਹੁੰਦੀ ਹੈ, ਕਿਉਂਕਿ ਖਿੱਤਾ ਜਿਹੜਾ ਹੈ ਉਹ ਪੰਜ ਪਾਣੀਆਂ ਦਾ, ਜਰਖੇਜ਼ ਧਰਤੀ ਦਾ। ਬਿਲਕੁਲ। ਸੋ ਉਹਦੇ ਵਿੱਚ ਜਿਹੜਾ ਖੇਤੀ ਦਾ ਧੰਦਾ ਹੈ ਜਾਂ ਬਾਹਰਲੇ ਜਿਹੜੇ ਹਮਲਾਵਰ ਨੇ, ਧਾੜਵੀ ਨੇ, ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਬਹੁਤ ਵਧੀਆ ਜਿਸਮਾਨੀ ਤਾਕਤ, ਮੇਲ ਡੋਮੀਨੈਂਸ ਜਿਹੜੀ, ਉਹ ਸਾਰੀ ਜ਼ਰੂਰੀ ਸੀ। ਜੀ ਜੀ ਜੀ। ਅਣਖ ਬੜੀ ਜ਼ਰੂਰੀ ਸੀ। ਔਰ ਅਸੀਂ ਨਾਬਰ ਸੁਭਾਅ ਦੇ ਹਾਂ, ਅਸੀਂ ਕਿਸੇ ਦੀ ਬਹੁਤ ਜ਼ਿਆਦਾ ਗੁਲਾਮੀ ਜਿਹੜੀ ਹੈ ਉਹ ਝੱਲ ਨਹੀਂ ਸਕਦੇ। ਇਹ ਜਿਹੜੇ ਸਾਡੇ ਵਿਲੱਖਣ ਗੁਣ ਸਨ। ਜੀ ਜੀ। ਅੱਜ ਹੁਣ ਜਦੋਂ ਅਸੀਂ ਪੰਜਾਬੀਆਂ ਬਾਰੇ ਇਹ ਗੱਲ ਕਰਦੇ ਹਾਂ ਵੀ ਅਸੀਂ ਗੁਲਾਮੀ ਨਹੀਂ, ਅਤੇ ਅਸੀਂ ਤਾਂ ਅੰਗਰੇਜ਼ਾਂ ਨੂੰ ਬਾਹਰ ਕੱਢ ਕੇ ਫਿਰ ਉਹਨਾਂ ਦੇ ਜਾ ਕੇ ਗੁਲਾਮ ਬਣ ਰਹੇ ਹਾਂ। ਬਿਲਕੁਲ।
ਸੋ ਕਿਤੇ ਨਾ ਕਿਤੇ ਜਿਹੜੀ ਖੁੱਲ ਡੁੱਲ ਸੀ ਉਹ ਜਿਹੜਾ ਸਾਡਾ ਆਪਣੇ ਫਰੈਸ਼ ਫੂਡ ਦੀ ਇੱਕ ਕਨਸੈਪਟ ਸੀ ਉਹ ਟੋਟਲ ਬਦਲ ਕੇ ਤੇ ਫਾਸਟ ਫੂਡ ਵਾਲੇ ਪਾਸੇ ਤੇ ਲੱਗਦਾ ਨਹੀਂ ਵੀ ਸਾਰਾ ਟੋਟਲ ਔਰ ਮੇਰਾ ਖਿਆਲ ਜੇ ਅਸੀਂ ਦਰਸ਼ਨ ਦੇ ਦਾਰੇ ਕਰਨੇ ਹੋਣ ਨਾ ਆਪਣੇ ਸੱਭਿਆਚਾਰ ਦੇ ਤੇ ਵਿਆਹ ਸੱਭਿਆਚਾਰ ਜਿਹੜਾ ਹੈ ਉਧਰ ਉਹ ਸਭ ਨੂੰ ਢੁਕਵਾਂ ਹੈ ਸਭ ਨੂੰ ਢੁਕਵਾਂ ਤੁਸੀਂ ਮੇਲ ਡੋਮੀਨੈਂਸ ਦੀ ਗੱਲ ਕੀਤੀ ਪਰ ਜੇ ਮੈਂ ਗੁਰੂ ਨਾਨਕ ਦੇਵ ਸਾਹਿਬ ਦੀ ਗੱਲ ਕਰਾਂ ਤਾਂ ਇੱਕ ਵੱਖਰਾ ਇਨਕਲਾਬ ਲਿਆ ਦਿੱਤਾ ਜਿਨ੍ਹਾਂ ਨੇ ਕਿਹਾ ਕਿ ਸੋ ਕਿਉਂ ਮੰਦਾ ਆਖੀਏ ਜਿੱਤ ਜੰਮੇ ਰਾਜਾਨ ਉਹਨਾਂ ਨੇ ਔਰਤ ਨੂੰ ਇੱਕ ਵੱਖਰਾ ਹੀ ਦਰਜਾ ਦੇ ਦਿੱਤਾ ਗੁਰੂ ਅੰਗਦ ਦੇਵ ਗੁਰੂ ਅਮਰਦਾਸ ਪਾਤਸ਼ਾਹ ਨੇ ਉਹਨਾਂ ਨੇ ਸਤੀ ਪ੍ਰਥਾ ਦੇ ਅਗੇਂਸਟ ਆਵਾਜ਼ ਉਠਾਈ ਉਹਨਾਂ ਨੇ ਕਿਹਾ ਵੀ ਔਰਤਾਂ ਨੂੰ ਬਰਾਬਰ ਦਾ ਹੱਕ ਹੈ ਜ਼ਿੰਦਗੀ ਜਿਉਣ ਦਾ ਹੈ ਨਾ ਅਤੇ ਅੱਜ ਜਿਸ ਸਮੇਂ ਦੇ ਵਿੱਚ ਅਸੀਂ ਵਿਚਰ ਰਹੇ ਹਾਂ ਇਹ ਮਹੀਨਾ ਸੌਣ ਦਾ ਮਹੀਨਾ ਹੈ ਅਤੇ ਸੌਣ ਦੇ ਮਹੀਨੇ ਦੇ ਵਿੱਚ ਤੀਆਂ ਦੀਆਂ ਗੱਲਾਂ ਹੁੰਦੀਆਂ ਨੇ ਸਹੁਰੇ ਪੇਕਿਆਂ ਦੀਆਂ ਗੱਲਾਂ ਹੁੰਦੀਆਂ ਨੇ ਸਹੇਲੀਆਂ ਦੀਆਂ ਗੱਲਾਂ ਹੁੰਦੀਆਂ ਨੇ ਇਹ ਤਿਉਹਾਰਾਂ ਦੀਆਂ ਗੱਲਾਂ ਹੁੰਦੀਆਂ ਨੇ ਅਤੇ ਗੱਲਾਂ ਹੁੰਦੀਆਂ ਨੇ ਅਤੇ ਬੋਰਡ ਦੇ ਪਿੱਪਲ ਦੀਆਂ ਟਾਹਣੀਆਂ ਦੇ ਉੱਤੇ ਲੰਬੀਆਂ ਲੰਬੀਆਂ ਪੀਂਘਾਂ ਪਾਉਣੀਆਂ ਅਤੇ ਪੀਂਘਾਂ ਨੇ ਝੂਟਣਾ ਸੱਭਿਆਚਾਰ ਪਹਿਲਾਂ ਵੀ ਸੀ ਅਤੇ ਅੱਜ ਵੀ ਸੌਣ ਹੈ ਤੁਸੀਂ ਪਹਿਲੇ ਸੌਣ ਨੂੰ ਅਤੇ ਅੱਜ ਦੇ ਸੌਣ ਨੂੰ ਕਿੱਦਾਂ ਵੇਖਦੇ ਇਹ ਸਾਰੀ ਜਿਹੜੀ ਗੱਲ ਹੈ ਨਾ ਇਹਦੇ ਵਿੱਚ ਫਿਰ ਉਹੀ ਹੈ ਕਿ ਸਾਡੀ ਜਿਹੜੀ ਸਮਾਜਿਕ ਸਾਂਝ ਸਾਡੀ ਮਿਲਵਰਤਨ ਜੀ ਸਾਡੀ ਔਰਤ ਦੀ ਸਾਡੀ ਧੀ ਭੈਣ ਦੀ ਸ਼ਰਮ ਹਯਾ ਜੀ ਇਹ ਸਾਰਾ ਕੁਝ ਸ਼ਾਮਿਲ ਆ ਬਿਲਕੁਲ ਔਰ ਪਿੰਡ ਜਿਹੜਾ ਸੀ ਇੱਕ ਕਮਾਲ ਦੀ ਸਮਾਜਿਕ ਇਕਾਈ ਸੀ ਜਦੋਂ ਉਹ ਲੜਕੀ ਵਿਆਹੀ ਜਾਂਦੀ ਹੈ ਅੱਜ ਦੇ ਯੁੱਗ ਵਿੱਚ ਮੈਂ ਕਹਿੰਦਾ ਕਿ ਬਾਲਮ ਜਿਹੜਾ ਹੈ ਨਾ ਉਹ ਬਹੁਤ ਇੰਪੋਰਟੈਂਟ ਬਣ ਗਿਆ ਤੁਸੀਂ ਜਿੰਨੇ ਗੀਤ ਸੁਣੋਗੇ ਨਾ ਉਹ ਮਰਦ ਦੇ ਦੁਆਲੇ ਅਤੇ ਮਰਦ ਔਰਤ ਦੇ ਸੰਬੰਧਾਂ ਦੁਆਲੇ ਘੁੰਮੇ ਜਾਂਦੇ ਨੇ ਜੀ ਲੇਕਿਨ ਜਿਹੜੀਆਂ ਸਾਡੇ ਪੁਰਾਤਨ ਲੋਕ ਗੀਤ ਨੇ ਪੁਰਾਤਨ ਬੋਲੀਆਂ ਨੇ ਤੁਸੀਂ ਵੇਖੋਗੇ ਤਾਂ ਉਹ ਭਰਾ ਦੁਆਲੇ ਘੁੰਮਦੇ ਨੇ ਚਾਚੇ ਦੁਆਲੇ ਨੇ ਬਾਬਲ ਦੇ ਵਿਹੜੇ ਦੁਆਲੇ ਘੁੱਲਦੇ ਨੇ ਪੇਕੇ ਘਰ ਦੁਆਲੇ ਘੁੰਮਦੇ ਨੇ ਜੀ ਜੀ ਸੋ ਉਹ ਪਿੰਡ ਜਿਹੜਾ ਸੀ ਉਹਦੇ ਵਿੱਚ ਉਹ ਧੀ ਸਾਰੇ ਪਿੰਡ ਦੀ ਧੀ ਸੀ ਉਸਨੇ ਉੱਥੇ ਰੌਣਕ ਮੇਲੇ ਜਿਹੜੇ ਨੇ ਉਹ ਮਾਣੇ ਹੁੰਦੇ ਸਨ ਇਸ ਕਰਕੇ ਸ਼ਾਦੀ ਤੋਂ ਬਾਅਦ ਪਤੀ ਇੰਨਾ ਇੰਪੋਰਟੈਂਟ ਨਹੀਂ ਸੀ ਮਰਦ ਔਰਤ ਸੰਬੰਧ ਇੰਨੇ ਇੰਪੋਰਟੈਂਟ ਨਹੀਂ ਸਨ ਜਿੰਨਾ ਪੇਕਾ ਘਰ ਇੰਪੋਰਟੈਂਟ ਸੀ ਸੋ ਇਸ ਕਰਕੇ ਸਾਰੀਆਂ ਔਰਤਾਂ ਜਿਹੜੀਆਂ ਨੇ ਕੋਸ਼ਿਸ਼ ਕੀਤੀ ਜਾਂਦੀ ਸੀ ਵੀ ਭਰਾ ਉਹਨਾਂ ਨੂੰ ਵਾਪਸ ਆਪਣੇ ਪੇਕੇ ਪਿੰਡ ਖਾਸ ਤੌਰ 'ਤੇ ਪਹਿਲੀ ਵਾਰੀ ਮੈਰਿਜ ਤੋਂ ਬਾਅਦ ਲੈ ਕੇ ਆਉਣ ਅਤੇ ਉਹ ਸਾਂਝਾਂ ਜਿਹੜੀਆਂ ਸੀ ਉਹ ਫਿਰ ਪ੍ਰਫੁੱਲਤ ਹੁੰਦੀਆਂ ਸੀ ਔਰ ਉਹ ਜਾਣ ਲੱਗਿਆ ਭਾਦੋਂ ਦਾ ਮਹੀਨਾ ਉਦੋਂ ਤੱਕ ਆ ਗਿਆ ਹੁੰਦਾ ਸੀ ਅਤੇ ਫਿਰ ਉਹ ਰੱਖੜੀ ਬੰਨ੍ਹ ਕੇ ਅਤੇ ਮੁੜ ਪਿੰਡ ਆਵਾਂਗੇ ਵਰੇ ਦਿਨਾਂ ਨੂੰ ਫਿਰ ਕਹਿ ਕੇ ਸੁੱਖ ਮੰਗਦੀਆਂ ਜਾਂਦੀਆਂ ਸਨ ਆਪਣੇ ਪਿੰਡ ਦੀ ਸੁੱਖ ਮੰਗਦੀਆਂ ਸਨ ਉਹਦੇ ਜੂਹਾਂ ਦੀ ਸੁੱਖ ਮੰਗਦੀਆਂ ਸਨ ਉਹਦੇ ਆਲੇ ਦੁਆਲੇ ਦੀ ਮੰਗਦੀਆਂ ਸਨ ਔਰ ਤੁਸੀਂ ਇਹ ਦੇਖੋ ਵੀ ਜਾਣ ਲੱਗਿਆਂ ਰੱਖੜੀ ਆਪਣੇ ਭਰਾਵਾਂ ਨੂੰ ਚਾਚਿਆਂ ਤਾਇਆਂ ਨੂੰ ਨਹੀਂ ਸਨ ਬਣਦੀਆਂ ਉਹਦੇ ਬਲਦਾਂ ਨੂੰ ਵੀ ਬੰਨ੍ਹ ਕੇ ਜਾਂਦੀਆਂ ਸਨ ਉਹਦੀਆਂ ਹਲ ਪੰਜਾਲੀਆਂ ਨੂੰ ਵੀ ਬੰਨ੍ਹ ਕੇ ਜਾਂਦੀਆਂ ਸਨ ਕਿਆ ਕਮਾਲ ਦਾ ਕਲਚਰ ਸੀ ਸਾਡਾ ਔਰ ਧੀ ਭੈਣ ਜਿਹੜੀ ਉਹ ਬਿਲਕੁਲ ਸੁਰੱਖਿਅਤ ਸੀ ਜੀ ਬਿਲਕੁਲ ਜਿੱਥੇ ਤੀਆਂ ਲੱਗਦੀਆਂ ਹੁੰਦੀਆਂ ਨੇ ਉਹਨਾਂ ਦੇ ਲਾਗਿਆਂ ਦੀ ਕੋਈ ਮਰਦ ਨਹੀਂ ਸੀ ਲੰਘਦਾ ਹੁੰਦਾ ਕਿਉਂਕਿ ਇਹ ਸਮਝਿਆ ਜਾਂਦਾ ਸੀ ਵੀ ਅੱਜ ਇਹਨਾਂ ਦਾ ਦਿਨ ਆ ਔਰ ਉਹਨਾਂ ਨੂੰ ਪੂਰੀ ਮਤਲਬ ਜਿਹੜੀ ਖੁੱਲ ਡੁੱਲ ਪ੍ਰਾਪਤ ਸੀ ਸੋ ਜਿਹੜੀ ਬਾਣੀ ਦੀ ਤੁਸੀਂ ਗੱਲ ਕੀਤੀ ਹੈ ਗੁਰੂ ਜੀ ਦੀ ਬਾਣੀ ਨੇ ਵੀ ਸਾਡੇ ਪੰਜਾਬੀ ਸੱਭਿਆਚਾਰ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਜੀ ਜੀ ਅਤੇ ਡਾਕਟਰ ਸਾਹਿਬ ਤੁਸੀਂ ਇੱਕ ਸਾਹਿਤਕਾਰ ਹੋ ਤੁਸੀਂ ਇੱਕ ਲੇਖਕ ਹੋ ਬਤੌਰ ਪ੍ਰਿੰਸੀਪਲ ਰਿਟਾਇਰ ਹੋਏ ਪ੍ਰਧਾਨ ਹੋਏ ਇਸ ਵਕਤ ਸਿਰਜਣਾ ਕੇਂਦਰ ਕਪੂਰਥਲਾ ਦੇ ਅਤੇ ਕਾਫੀ ਲੋਕਾਂ ਦੇ ਵਿੱਚ ਵਿਚਰਨਾ ਹੈ ਹੈ ਨਾ ਪਿੰਡਾਂ ਦੇ ਵਿੱਚ ਵੀ ਜਾਣਾ ਸ਼ਹਿਰਾਂ ਦੇ ਵਿੱਚ ਵੀ ਜਾਣਾ ਸਮੇਂ ਸਮੇਂ ਦੇ ਨਾਲ ਸੱਭਿਆਚਾਰਕ ਚੇਂਜਸ ਸੱਭਿਆਚਾਰਕ ਬਦਲਾਅ ਦੀ ਅਸੀਂ ਗੱਲ ਕਰ ਰਹੇ ਹਾਂ ਪੇਂਡੂ ਸੱਭਿਆਚਾਰ ਦੀ ਗੱਲ ਕਰ ਲਈਏ ਅਤੇ ਸ਼ਹਿਰੀ ਸੱਭਿਆਚਾਰ ਦੀ ਗੱਲ ਕਰ ਲਈਏ ਅੱਜ ਦੇ ਦੌਰ ਵਿੱਚ 21ਵੀਂ ਸਦੀ ਵਿੱਚ ਤੁਸੀਂ ਇਸ ਸੱਭਿਆਚਾਰ ਨੂੰ ਇਹਨਾਂ ਦੋਵਾਂ ਸੰਦਰਭਾਂ ਨੂੰ ਸੱਭਿਆਚਾਰ ਦੇ ਨਾਲ ਕਿਵੇਂ ਜੋੜਦੇ ਹੋ ਕਿਸ ਤਰ੍ਹਾਂ ਦੇਖਦੇ ਦੇਖੋ ਜਿਹੜਾ ਸ਼ਹਿਰੀਕਰਨ ਹੈ ਨਾ ਇਸ ਨੇ ਸਾਡਾ ਜਿਹੜਾ ਅਸਲੀ ਪੰਜਾਬੀ ਸੱਭਿਆਚਾਰ ਸੀ ਉਸ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਉਹਦੇ ਵਿੱਚ ਸਭ ਤੋਂ ਜਿਹੜੀ ਸਮਝਣ ਵਾਲੀ ਗੱਲ ਆ ਸੱਭਿਆਚਾਰ ਦਾ ਜਿਹੜਾ ਵਰਤਾਰਾ ਹੈ ਉਸ ਦੇ ਸਿੰਘਾਂ ਨੂੰ ਫੜ ਕੇ ਪਿਛਾਂ ਨੂੰ ਤਾਂ ਸ਼ਾਇਦ ਮੋੜਨਾ ਬਹੁਤ ਔਖਾ ਪਰ ਘੱਟੋ ਘੱਟ ਸਮਝਣਾ ਬਹੁਤ ਜ਼ਰੂਰੀ ਹੈ ਵੀ ਇਹ ਸਾਰੇ ਵਰਤਾਰੇ ਜਿਹੜੇ ਨੇ ਕਿਉਂ ਹੋ ਰਹੇ ਨੇ ਹਾਲਾਂਕਿ ਹੁਣ ਪੇਂਡੂ ਸੱਭਿਆਚਾਰ ਅਤੇ ਸ਼ਹਿਰੀ ਸੱਭਿਆਚਾਰ 'ਚ ਫਰਕ ਵੀ ਘੱਟਦਾ ਜਾ ਰਿਹਾ ਡਿਊ ਟੂ ਸਕਰੀਨ ਔਰ ਜਿਹੜੇ ਚੈਨਲ ਨੇ ਉਹਨਾਂ ਦਾ ਪ੍ਰਭਾਵ ਸਾਡੇ 'ਤੇ ਬਹੁਤ ਵਧਿਆ ਔਰ ਜੋ ਕੁਛ ਉੱਥੇ ਹੋ ਰਿਹਾ ਉਹ ਸਾਡੇ ਪੇਂਡੂ ਸੱਭਿਆਚਾਰ ਵਿੱਚ ਵੀ ਆ ਰਿਹਾ ਪਰ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਹੈ ਉਹ ਇਹ ਹੈ ਕਿ ਇਸ ਵੇਲੇ ਅਸੀਂ ਖਪਤ ਸੱਭਿਆਚਾਰ ਜਿਹੜਾ ਕੰਜ਼ਿਊਮਰਿਜ਼ਮ ਉਹਦੇ ਗੁਲਾਮ ਹੋ ਗਏ ਜੀ ਸੋ ਉਹਦੀ ਗੁਲਾਮੀ ਦੇ ਵਿੱਚ ਇਹ ਹਮੇਸ਼ਾ ਬਿਜ਼ਨਸ ਵਰਲਡ ਦੀ ਕੋਸ਼ਿਸ਼ ਹੁੰਦੀ ਹੈ ਜੀ ਕਿ ਜਿਹੜੀਆਂ ਤੁਹਾਡੇ ਸਰੀਰ ਨਾਲ ਸੰਬੰਧਿਤ ਗੱਲਾਂ ਨੇ ਜੀ ਪਦਾਰਥਕ ਗੱਲਾਂ ਨੇ ਉਹਨਾਂ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਵੇ
ਤੁਸੀਂ ਖੁਸ਼ ਤਾਂ ਹੋਵੋ ਪਰ ਦੋਸਤਾਂ ਮਿੱਤਰਾਂ ਨੂੰ ਮਿਲ ਕੇ ਨਾ ਖੁਸ਼ ਹੋਵੋ, ਤੁਸੀਂ ਦੋਸਤਾਂ ਮਿੱਤਰਾਂ ਦੇ ਨਾਲ ਸੁਗਾਤਾਂ ਪਦਾਰਥਾਂ ਨੂੰ ਐਕਸਚੇਂਜ ਕਰਕੇ ਖੁਸ਼ ਹੋਵੋ। ਬਿਲਕੁਲ, ਤੁਸੀਂ ਜਜ਼ਬਾਤਾਂ ਨਾਲ ਨਾ ਖੁਸ਼ ਹੋਵੋ, ਤੁਸੀਂ ਭਾਵਨਾਵਾਂ ਨਾਲ ਨਾ ਖੁਸ਼ ਹੋਵੋ, ਤੁਸੀਂ ਸਮਾਧੀ ਨਾਲ ਨਾ ਖੁਸ਼ ਹੋਵੋ, ਤੁਸੀਂ ਸਿਮਰਨ ਨਾਲ ਨਾ ਖੁਸ਼ ਹੋਵੋ, ਕਿਉਂਕਿ ਸਮਾਧੀ ਸਿਮਰਨ ਜਜ਼ਬਾਤਾਂ ਦੇ ਵਿੱਚ ਜਿਹੜੀ ਮਟੀਰੀਅਲਿਸਟਿਕ ਵਰਲਡ ਆ ਉਹਦਾ ਪ੍ਰੋਡਕਸ਼ਨ ਨਾਲ ਸੰਬੰਧ ਹੀ ਕੋਈ ਨਹੀਂ, ਉਹ ਤਾਂ ਫਿਰ ਪ੍ਰੋਡਕਸ਼ਨ ਸਾਰੀ ਰੁਕ ਜਾਏਗੀ। ਬਿਲਕੁਲ। ਸੋ ਇਸ ਕਰਕੇ ਜਿਹੜਾ ਕਾਰਪੋਰੇਟ ਵਰਲਡ ਹੈ, ਬਿਜ਼ਨਸ ਵਰਲਡ ਹੈ, ਉਹਦੀ ਹਮੇਸ਼ਾ ਇਹ ਕੋਸ਼ਿਸ਼ ਇਹ ਹੁੰਦੀ ਹੈ ਕਿ ਬੋਡੀ ਸੈਂਟ੍ਰਿਕ ਕਰਤਾ ਜਾਏ ਮਨੁੱਖ ਨੂੰ। ਹੁਣ ਤੁਸੀਂ ਦੇਖੋ ਵੀ ਸਿਹਤ ਨਾਲੋਂ ਛੱਡ ਕੇ ਅਸੀਂ ਸੋਹਣਾ ਬਣਨਾ ਚਾਹੁੰਦੇ ਹਾਂ, ਅਸੀਂ ਮਰਦ ਲੋਕ ਵੀ ਜਾਣ ਲੱਗ ਪਏ ਹਾਂ ਜਿਹੜੇ ਬਿਊਟੀ ਪਾਰਲਰ ਨੇ ਉਹਨਾਂ ਦੇ ਵਿੱਚ, ਕਿਉਂਕਿ ਉਹ ਕੌਨਸੈਪਟ ਬਣ ਗਿਆ ਸੋਹਣੇ ਬਣੋ ਸੋਹਣੇ ਬਣੋ ਸੋਹਣੇ ਬਣੋ। ਕਿਸੇ ਬੀਬੀ ਭੈਣ ਦਾ ਤੁਸੀਂ ਕਬਰਡ ਫੋਲ ਕੇ ਵੇਖੋ, ਇੱਕ ਚਿਹਰੇ ਵਾਸਤੇ, ਇੱਕ ਵਾਲਾਂ ਵਾਸਤੇ ਘੱਟੋ ਘੱਟ ਉੱਥੇ 50 ਚੀਜ਼ਾਂ ਜਿਹੜੀਆਂ ਨੇ ਉਹ ਪਈਆਂ ਹੋਣਗੀਆਂ, ਕਿਉਂਕਿ ਉਹ ਸਾਰੀ ਦੀ ਸਾਰੀ ਮਾਰਕੀਟ ਦਾ ਹਿੱਸਾ ਨੇ। ਜਦੋਂ ਵਰਲਡ ਮਾਰਕੀਟ ਬਣ ਜੇ, ਪ੍ਰੋਫਿਟ ਇੰਪੋਰਟੈਂਟ ਬਣ ਜੇ, ਉਹਦੇ ਵਿੱਚ ਉਹ ਜਿਹੜੀ ਅਸੀਂ ਕਹਿੰਦੇ ਹਾਂ ਨਾ ਵੀ ਬੜੀ ਤਰੱਕੀ ਹੋ ਰਹੀ ਹੈ, ਉਹ ਅਸਲ 'ਚ ਤਰੱਕੀ ਨਹੀਂ ਹੋ ਰਹੀ ਹੁੰਦੀ, ਕਿਉਂਕਿ ਸੱਭਿਆਚਾਰ ਦੀ ਤਰੱਕੀ ਦੇ ਦੋ ਪੱਖ ਨੇ, ਇੱਕ ਤਾਂ ਪਦਾਰਥਕ, ਇੱਕ ਗੈਰ ਪਦਾਰਥਕ, ਭੌਤਿਕ ਅਤੇ ਗੈਰ ਭੌਤਿਕ। ਬਿਲਕੁਲ। ਅਸੀਂ ਪਰ ਕਿਸੇ ਵੀ ਸੱਭਿਆਚਾਰ ਦੀ ਬੁਨਿਆਦ ਜਿਹੜੀ ਨਾ ਉਹ ਧਨ ਪਦਾਰਥ ਨਹੀਂ ਹੁੰਦਾ ਜੀ, ਜੀ ਉਹ ਸਹੀ ਮਾਇਨਿਆਂ ਦੇ ਵਿੱਚ ਗੈਰ ਪਦਾਰਥਕ ਕਦਰਾਂ ਕੀਮਤਾਂ, ਉਹ ਸੋਚ, ਉਹ ਤੁਹਾਡੀਆਂ ਵੈਲਿਊਜ਼ ਅਤੇ ਮਨੁੱਖ ਪ੍ਰਤੀ ਤੁਹਾਡਾ ਐਟੀਚਿਊਡ, ਪਰਸਪਰ ਸਾਂਝ, ਸਮਾਜ ਪ੍ਰਤੀ ਤੁਹਾਡੀ ਪ੍ਰਤੀਬਿੰਬਤਾ, ਸਾਹਿਤ ਜਿਹੜਾ ਹੈ ਉਹਨੂੰ ਤੁਸੀਂ ਕਿੰਨਾ ਕੁ ਮੌਲਵਾਨ ਸਮਝਦੇ ਹੋ। ਬਿਲਕੁਲ। ਸੂਖਮ ਕਲਾਵਾਂ ਨੂੰ ਕਿੰਨਾ ਕੁ ਮੌਲਵਾਨ ਸਮਝਦੇ ਹੋ ਜੀ। ਇਹ ਸਾਡੀ ਜ਼ਿੰਦਗੀ ਨੂੰ ਜੀਣਾ ਦੱਸਦੀਆਂ ਨੇ। ਜੇ ਸਾਹਿਤ ਦੀ ਗੱਲ ਕਰ ਲਈਏ, ਸੱਭਿਆਚਾਰ ਦੀ ਗੱਲ ਕਰ ਲਈਏ, ਤੇ ਸੱਭਿਆਚਾਰ ਮੈਂ ਸੋਚਦਾ ਵੀ ਸਾਡੇ ਵਿੱਚੋਂ ਹੀ ਪਣਪਦਾ ਹੈ ਤੇ ਫਿਰ ਸਾਡੇ ਆਲੇ ਦੁਆਲੇ ਖਿਲਰਦਾ ਹੈ, ਹਨਾ। ਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਸਾਂ ਨਾ, ਤੇ ਘਰੋਂ ਨਿਕਲਣਾ ਤੇ ਸਾਡੇ ਮਾਪਿਆਂ ਨੇ ਦੱਸਣਾ, ਸਾਡੇ ਅਧਿਆਪਕਾਂ ਨੇ ਦੱਸਣਾ ਵੀ ਇਹ ਸ਼ਬਦ ਇਸ ਤਰ੍ਹਾਂ ਵਰਤਣਾ ਹੈ, ਇਹ ਸ਼ਬਦ ਇਸ ਤਰ੍ਹਾਂ ਵਰਤਣਾ ਹੈ, ਕੋਈ ਗੈਰ ਭਾਸ਼ਾ ਵਾਲਾ ਸ਼ਬਦ ਨਹੀਂ ਵਰਤਣਾ ਜੋ ਕਿਸੇ ਨੂੰ ਠੇਸ ਪਹੁੰਚਾਵੇ। ਹਰੇਕ ਸ਼ਬਦ ਦੀ, ਭਾਸ਼ਾ ਦੀ ਇੱਕ ਸਮਝ ਹੁੰਦੀ ਸੀ, ਇੱਕ ਵੈਲਿਊ ਹੁੰਦੀ ਸੀ, ਅਤੇ ਅਸੀਂ ਉਸੇ ਹਿਸਾਬ ਨਾਲ ਗੱਲ ਕਰਦੇ ਸਨ, ਉਸੇ ਹਿਸਾਬ ਨਾਲ ਸਮਾਜ ਦੇ ਵਿੱਚ ਵਿਚਰਦੇ ਸਾਂ। ਪਰ ਅੱਜ ਦੇ ਬੱਚਿਆਂ ਦੀ ਗੱਲ ਕਰ ਲਈਏ, ਅੱਜ ਦੇ ਨੌਜਵਾਨਾਂ ਦੀ ਗੱਲ ਕਰ ਲਈਏ, ਸ਼ਾਇਦ ਐਸੇ ਸ਼ਬਦ ਵਰਤਦੇ ਨੇ ਕਿ ਉਹਨਾਂ ਨੂੰ ਉਹਨਾਂ ਸ਼ਬਦਾਂ ਦਾ ਮਤਲਬ ਹੀ ਨਹੀਂ ਪਤਾ, ਚਾਹੇ ਉਹ ਸ਼ਬਦ ਬੇਹੁਦਾ ਹੋਣ, ਚਾਹੇ ਉਹ ਸ਼ਬਦ ਸਾਡੇ ਸੱਭਿਆਚਾਰ ਨੂੰ ਬਦਨਾਮ ਕਰਦੇ ਹੋਣ, ਸਾਡੇ ਚੰਨ ਵਰਗੇ ਸੱਭਿਆਚਾਰ 'ਤੇ ਇੱਕ ਦਾਗ ਹੋਣ, ਪਰ ਉਹ ਸ਼ਬਦ ਵਰਤੇ ਜਾ ਰਹੇ ਨੇ। ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ? ਇਹ ਵੈਸੇ ਜਿਹੜੀ ਸਮੱਸਿਆ ਹੈ ਸਾਰੀ ਦੁਨੀਆ 'ਤੇ ਹੀ, ਜਿਵੇਂ ਇੰਗਲੈਂਡ ਵਿੱਚ ਵੀ ਇਹ ਕੋਸ਼ਿਸ਼ਾਂ ਜਿਹੜੀਆਂ ਨੇ ਪੁਰਾਤਨ ਜਿਹੜੀ ਪੀੜ੍ਹੀ ਹੈ ਉਹਦੇ ਵੱਲੋਂ ਹਨ ਵੀ ਸ਼ੁੱਧ ਇੰਗਲਿਸ਼ ਹੋਣੀ ਚਾਹੀਦੀ। ਜੀ ਜੀ। ਸਾਡੇ ਵੀ ਖਾਸ ਤੌਰ 'ਤੇ ਮੈਂ ਦੇਖ ਰਿਹਾ ਕਿ ਜਿਹੜਾ ਸੋਸ਼ਲ ਮੀਡੀਆ ਜੀ, ਉਹਦੇ ਵਿੱਚ ਇਹ ਜਿਹੜੀ ਪੰਜਾਬੀ ਦੇ ਸੱਭਿਆਚਾਰ ਵਾਲੀ ਸ਼ੁੱਧਤਾ ਜਿਹੜੀ ਆਉਣੀ ਚਾਹੀਦੀ। ਵੇਖੋ, ਸੱਭਿਆਚਾਰ ਦਾ ਮਤਲਬ ਹੀ ਹੈ ਸੱਭਿਆ ਪਲੱਸ ਆਚਾਰ। ਬਿਲਕੁਲ। ਕਿ ਸਾਡਾ ਜਿਹੜਾ ਵਤੀਰਾ ਹੈ ਉਹ ਬਹੁਤ ਸ਼ੁੱਧ, ਮਾਂਜਿਆ, ਭਲਾ, ਅੱਛਾ ਹੋਣਾ ਚਾਹੀਦਾ। ਸੋ ਸੱਭਿਆਚਾਰਕ ਨਹੀਂ ਅਸੀਂ ਬਹੁਤ ਹੱਦ ਤੱਕ, ਆਪਣੀ ਬੋਲੀ ਵਿੱਚ ਵੀ ਬਹੁਤ ਹੱਦ ਤੱਕ ਸੱਭਿਆਚਾਰਕ ਨਹੀਂ ਰਹੇ। ਮੈਂ ਹੱਸਣਾ ਹੁੰਦਾ ਵੀ ਫਜ਼ੂਲ ਕਿਸਮ ਦੇ ਵਰਡ ਜਿਹੜੇ ਕਿ ਭੈਣਾਂ ਦੇ ਸਾਹਮਣੇ ਪਰਿਵਾਰਾਂ ਦੇ ਵਿੱਚ ਨਹੀਂ ਸਨ ਯੂਜ਼ ਕੀਤੇ ਜਾਂਦੇ, ਉਹ ਅਸੀਂ ਐਂ ਕੌਮਿਆਂ ਵਾਂਗੂ ਅਤੇ ਫੁੱਲ ਸਟਾਪ ਵਾਂਗੂ ਲਾਉਣ ਲੱਗ ਪਏ। ਕਈ ਐਸੇ ਵਰਡ ਜਿਹੜੇ ਨੇ ਉਹ ਬਿਲਕੁਲ ਸ਼ੋਭਾ ਨਹੀਂ ਸੀ ਦਿੰਦੇ। ਇੱਕ ਵੀ ਸ਼ਬਦ ਅਸੀਂ ਜਦੋਂ ਬੋਲਦੇ ਸਾਂ ਤਾਂ ਬਜ਼ੁਰਗ ਕਹਿੰਦੇ ਸੀ ਬਿਲਕੁਲ ਇਸ ਤਰ੍ਹਾਂ ਦਾ ਸ਼ਬਦ ਨਹੀਂ ਬੋਲਣਾ। ਬਿਲਕੁਲ। ਲੇਕਿਨ ਇਸ ਵੇਲੇ ਬਿਲਕੁਲ ਠੀਕ ਹੈ, ਤੁਹਾਡੀ ਗੱਲ ਜਿਹੜੀ ਸਾਡੀ ਪੰਜਾਬੀ ਭਾਸ਼ਾ ਹੈ ਉਹਦੇ ਵਿੱਚ ਬਹੁਤ ਵੱਡਾ ਵਿਗਾੜ ਆਇਆ, ਔਰ ਗੈਰ ਸੱਭਿਅਕ ਭਾਸ਼ਾ ਬੋਲਣ ਵਿੱਚ ਅਸੀਂ ਮਾਣ ਮਹਿਸੂਸ ਕਰਨ ਲੱਗ ਪਏ ਹਾਂ। ਇਹ ਚਿੰਤਾ ਦਾ ਵਿਸ਼ਾ। ਬਿਲਕੁਲ। ਹਾਂਜੀ। ਅਤੇ ਜੇ ਸਮਾਂ ਬਦਲਦਾ ਹੈ, ਸਮੇਂ ਦੇ ਨਾਲ ਚੱਲਣਾ ਵੀ ਜ਼ਰੂਰੀ ਹੈ, ਪਰ ਕਿਤੇ ਨਾ ਕਿਤੇ ਖੋਰਾ ਵੀ ਲੱਗ ਰਿਹਾ ਹੈ। ਪਰ ਤੁਸੀਂ ਇਸ ਸੱਭਿਆਚਾਰਕ ਜੋ ਚੇਂਜਸ ਆ ਰਹੀਆਂ ਨੇ, ਜਿਸ ਤਰ੍ਹਾਂ ਸਾਡੇ ਨੌਜਵਾਨ ਜਾਂ ਮਾਪੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ, ਕੁਝ ਨਵਾਂ ਸੱਭਿਆਚਾਰ ਵੀ ਸਾਡੇ ਸੱਭਿਆਚਾਰ ਦੇ ਵਿੱਚ ਰਲ ਰਿਹਾ ਹੈ ਕਿਤੇ ਨਾ ਕਿਤੇ, ਅਤੇ ਇਸ ਨੂੰ ਕਿਤੇ ਨਾ ਕਿਤੇ ਅਸੀਂ ਜੇ ਪੋਜ਼ਿਟਿਵਿਟੀ ਦੇ ਨਾਲ ਲੈ ਕੇ ਚੱਲੀਏ, ਸਕਾਰਾਤਮਕਤਾ ਦੇ ਨਾਲ ਲੈ ਕੇ ਚੱਲੀਏ, ਤਾਂ ਠੀਕ ਵੀ ਕਿਹਾ ਜਾ ਸਕਦਾ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਕੁਛ ਗੱਲਾਂ ਬੜੀਆਂ ਪੋਜ਼ਿਟਿਵ ਵੀ ਹੋਈਆਂ ਜੀ। ਜਿਵੇਂ ਹੁਣ ਜਿਹੜਾ ਸਾਡਾ ਪਹਿਰਾਵਾ ਸੀ ਕਿਸੇ ਜ਼ਮਾਨੇ 'ਚ, ਈਵਨ ਇੰਡੀਆ ਦੇ ਵਿੱਚ ਵੀ, ਬੰਗਾਲ ਬਿਹਾਰ ਦੇ ਵਿੱਚ ਜਿਹੜਾ ਸਲਵਾਰ ਕਮੀਜ਼ ਸੀ ਇਹਨੂੰ ਬਹੁਤਾ ਵਧੀਆ ਪਹਿਰਾਵਾ ਨਹੀਂ ਸੀ ਸਮਝਿਆ ਜਾਂਦਾ। ਲੇਕਿਨ ਅੱਜ ਸਾਰੀ ਦੁਨੀਆ ਦੇ ਉੱਤੇ ਸਾਡਾ ਜਿਹੜਾ ਪਹਿਰਾਵਾ ਹੈ ਪਹੁੰਚਿਆ, ਪੋਜ਼ਿਟਿਵ ਗੱਲ ਆ। ਸਾਡੀ ਗਾਇਕੀ ਜਿਹੜੀ ਹੈ ਜਾਂ ਸਾਡਾ ਜਿਹੜਾ ਭੰਗੜਾ ਹੈ ਉਹ ਸਾਰੀ ਦੁਨੀਆ ਨੇ ਉਸਨੂੰ ਬਹੁਤ ਅੱਛਾ ਮਹਿਸੂਸ ਕੀਤਾ। ਸੋ ਅੰਗਰੇਜ਼ ਲੋਕ ਵੀ ਕਈ ਵਾਰੀ ਤੂਤਕ ਤੂਤਕ ਤੂਤੀਆਂ 'ਤੇ ਦੇਖਿਆ ਅਸੀਂ ਵੀ ਭੰਗੜਾ ਪਾਉਂਦੇ ਦੇਖੇ। ਇਸੇ ਤਰ੍ਹਾਂ ਹੀ ਇੰਗਲਿਸ਼ ਨੇ ਭਾਵੇਂ ਸਾਡੀ ਭਾਸ਼ਾ 'ਤੇ ਦੁਰਪ੍ਰਭਾਵ ਵੀ ਪਾਏ ਨੇ,
ਪਰ ਜਿਹੜੇ ਬੱਚੇ ਇੰਗਲਿਸ਼ ਸਿੱਖ ਲਏ ਨੇ ਉਹਨਾਂ ਨੇ ਸੰਸਾਰਕ ਲੈਵਲ 'ਤੇ ਸਾਂਝ ਵੀ ਪੈਦਾ ਕੀਤੀ ਹੈ। ਇੱਕ ਉਹਨਾਂ ਕੋਲ ਬਹੁਤ ਵੱਡਾ ਅਦਾਰੇ, ਬਹੁਤ ਵੱਡਾ ਖੇਤਰ ਮਿਲ ਗਿਆ ਉਹਨਾਂ ਨੂੰ ਗਲੋਬਲ ਲੈਵਲ ਦੇ ਉੱਤੇ ਪ੍ਰੋਗਰੈਸ ਕਰਨ ਦਾ। ਸੋ ਪ੍ਰਵਾਸ ਨੇ ਕਿਤੇ ਨਾ ਕਿਤੇ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੋਜ਼ਿਟਿਵਿਟੀ ਵੀ ਹੈ, ਐ ਨਹੀਂ ਹੁੰਦਾ, ਕਦੀ ਵੀ ਐਂ ਨਹੀਂ ਹੁੰਦਾ, ਛਾਨਣਾ ਲੱਗੇਗਾ ਉਹਦੇ ਵਿੱਚੋਂ ਨੈਗੇਟਿਵ ਗੱਲਾਂ ਹੌਲੀ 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 ਜਿਹੜੀਆਂ ਨੇ ਉਹ ਛਾਣੀ ਜਾਵਾਂਗੇ ਅਸੀਂ, ਅਤੇ ਕੋਸ਼ਿਸ਼ ਕਰਾਂਗੇ ਕਿ ਪੋਜ਼ਿਟਿਵ ਗੱਲਾਂ ਜਿਹੜੀਆਂ ਨੇ ਉਹ ਸਾਡੇ ਸੱਭਿਆਚਾਰ ਦਾ ਹਿੱਸਾ ਬਣਨ। ਸੋ ਬਿਨਾਂ ਸ਼ੱਕ ਜਿਹੜਾ ਸਿੱਖਿਆ ਦਾ ਪਸਾਰ ਹੋਇਆ, ਜਿੱਥੇ ਗੁਰੂ ਜੀ ਦੀ ਸਿੱਖਿਆ ਦਾ ਪਸਾਰ ਹੋਇਆ, ਉੱਥੇ ਜਿਹੜੀ ਫੋਰਮਲ ਐਜੂਕੇਸ਼ਨ ਹੈ ਉਹਦੇ ਨਾਲ ਔਰਤ ਦੀ ਜਿਹੜੀ ਦਸ਼ਾ ਹੈ ਉਹ ਬਹੁਤ ਜ਼ਿਆਦਾ ਮਤਲਬ ਅੱਗੇ ਨਾਲੋਂ ਸੁਧਰੀ। ਅੱਜ ਦੇ ਯੁੱਗ ਵਿੱਚ ਜੇ ਵੇਖਿਆ ਜਾਏ ਤਾਂ ਔਰਤ ਜਿਹੜੀ ਉਹ ਕੰਧੇ ਨਾਲ ਕੰਧਾ ਹੀ ਨਹੀਂ, ਕੰਧੇ ਤੋਂ ਵੀ ਅੱਗੇ ਗੱਲ ਜਿਹੜੀ ਉਹ ਜਾ ਚੁੱਕੀ ਹੈ। ਕਹਿੰਦੇ ਨੇ ਕਿ ਮਹਿਕਾਂ ਜੇਕਰ ਚਾਹੁੰਦੇ ਹੋ ਤਾਂ ਬੱਚਿਆਂ ਨੂੰ ਸੰਸਕਾਰ ਦਿਓ, ਹੱਥਾਂ ਦੇ ਵਿੱਚ ਕਲਮ ਦਿਓ ਨਾ ਵੱਡੀ ਲੰਮੀ ਕਾਰ ਦਿਓ, ਬੁਲਟ ਪਟਾਕੇ ਦੱਸੋ ਨਾ ਹੀ ਸਾਈਕਲ ਜਿਹਾ ਸੰਸਾਰ ਦਿਓ, ਉਹ ਰੁੱਖ ਲਗਾਓ ਰੀਤ ਤਾਂ ਤੋਰੋ, ਹੱਲਾ ਸ਼ੇਰੀ ਯਾਰ ਦਿਓ। ਹੈ ਨਾ, ਬੜਾ ਕੁਝ ਦੱਸਿਆ ਵੀ ਸਾਡਾ ਵਾਤਾਵਰਨ ਵੀ ਸਾਡਾ ਸੱਭਿਆਚਾਰ ਹੈ, ਸਾਡੀ ਕੁਦਰਤ ਸਾਡੀ ਸੱਭਿਆਚਾਰ ਹੈ, ਪਰ ਮੈਂ ਸਵਾਲ ਇਹ ਲੈ ਰਿਹਾ ਕਿ ਹੱਥਾਂ ਵਿੱਚ ਮੋਬਾਈਲ, ਟੀ ਵੀ, ਮਾਪਿਆਂ ਦਾ ਆਪਣੇ ਬੱਚਿਆਂ ਦੇ ਉੱਤੇ ਕੋਈ ਰੋਬ ਨਹੀਂ, ਬੱਚਿਆਂ ਦਾ ਵੱਖਰੇ ਕਮਰਿਆਂ ਦੇ ਵਿੱਚ ਹੋਣਾ, ਮਾਪਿਆਂ ਦਾ ਵੱਖਰੇ ਕਮਰੇ ਦੇ ਵਿੱਚ ਹੋਣਾ, ਜੀਨ ਪੈਂਟ ਪਾ ਲੈਣਾ, ਪੱਬ ਦੇ ਵਿੱਚ ਚੱਲ ਜਾਣਾ, ਡਿਸਕੋ ਦੇ ਵਿੱਚ ਚੱਲ ਜਾਣਾ, ਤਰੱਕੀ ਤਾਂ ਕਹੀ ਜਾ ਸਕਦੀ ਹੈ, ਕੀ ਇਹ ਸੱਭਿਆਚਾਰਕ ਸਾਂਝਾ ਨੇ? ਇਹ ਬੜਾ ਦੁਖਦਾਈ ਪੱਖ, ਔਰ ਇਹ ਪੰਜਾਬੀਆਂ ਦਾ ਇੱਕ ਜਿਹੜੇ ਪਹਿਲਾਂ ਅਸੀਂ ਚੰਗੇ ਲੱਛਣ ਦੀ ਗੱਲ ਕੀਤੀ ਹੈ ਨਾ, ਇੱਕ ਪੰਜਾਬੀਆਂ ਦਾ ਬੜਾ ਮਾੜਾ ਲੱਛਣ ਵੀ ਹੈ ਕਿ ਪੰਜਾਬੀਏ ਦੂਸਰਿਆਂ ਦਾ ਬਹੁਤ ਛੇਤੀ ਪ੍ਰਭਾਵ ਕਬੂਲਦੇ ਨੇ ਜੀ। ਮੈਂ 1999 ਵਿੱਚ ਹੈਦਰਾਬਾਦ ਸੀ, ਪੋਸਟ ਗ੍ਰੈਜੂਏਟ ਇੰਸਟੀਚਿਊਟ ਹੈਗਾ ਉੱਥੇ, ਸੈਂਟਰਲ ਇੰਸਟੀਚਿਊਟ ਆਫ ਇੰਗਲਿਸ਼ ਐਂਡ ਫੋਰਨ ਲੈਂਗੁਏਜਸ, ਜਿੱਥੇ ਅਸੀਂ 104 ਪ੍ਰੋਫੈਸਰ ਸਾਂ ਜੀ। ਅਤੇ ਮੈਂ ਦੇਖਿਆ ਵੀ ਸਾਊਥ ਇੰਡੀਅਨ ਜਿਹੜੇ ਨੇ ਉਹਨਾਂ ਨੇ ਬਦਲਣ ਵਿੱਚ ਬਹੁਤ ਟਾਈਮ ਲਾਇਆ, ਬੰਗਾਲੀਆਂ ਨੇ ਬਦਲਣ ਵਿੱਚ ਬਹੁਤ ਟਾਈਮ ਲਾਇਆ, ਅਤੇ ਸ਼ਾਇਦ ਅਜੇ ਵੀ ਬਹੁਤ ਹੱਦ ਤੱਕ ਉਹਨਾਂ ਨੇ ਆਪਣਾ ਕਲਚਰ ਜਿਹੜਾ ਹੈ ਉਹਦੇ 'ਚ ਵੱਡੇ ਬਦਲਾਵ ਨਹੀਂ ਆਉਣ ਦਿੱਤੇ। ਅਸੀਂ ਬਹੁਤ ਛੇਤੀ ਬਦਲਣਾ, ਇਹਦੇ ਕਾਰਨ ਭੂਗੋਲਿਕ ਹੋਣਗੇ ਜਾਂ ਕੀ ਹੋਣਗੇ ਜੀ। ਸੋ ਹੁਣ ਵੀ ਅਸੀਂ ਜਿਹੜਾ ਬਾਹਰੀ ਪ੍ਰਭਾਵ ਹੈ, ਸਾਡੇ ਜਿਹੜੇ ਪੰਜਾਬੀਏ ਨੇ ਬਾਹਰ ਗਏ ਨੇ ਉਹਨਾਂ ਨੇ ਇੱਥੇ ਆ ਕੇ ਇਹ ਕੁਛ, ਕਿਉਂਕਿ ਉਸ ਉੱਥੇ ਉਹਨਾਂ ਦਾ ਸਮਾਜਿਕ ਜੀਵਨ ਨਹੀਂ ਸੀ ਜੀ, ਆਪਣੇ ਪੈਸੇ ਦੀ ਐਂਠ ਨਾਲ ਉਹਨਾਂ ਨੇ ਵਿਖਾਵਾ ਜਿਹੜਾ ਹੈ ਉਸ ਨੂੰ ਬਹੁਤ ਪ੍ਰਫੁੱਲਿਤ ਕੀਤਾ ਜੀ ਜੀ ਜੀ। ਅਸੀਂ ਪਤਾ ਨਹੀਂ ਕਿਉਂ, ਕਿਤੇ ਨਾ ਕਿਤੇ ਉਹ ਲਫ਼ਜ਼ ਐਡਾ ਵਧੀਆ ਨਹੀਂ ਪਰ ਕਈ ਸਕੋਲਰ ਬੋਲ ਜਾਂਦੇ ਨੇ ਵੀ ਥੋੜ੍ਹੀ ਫੁਕਰਾਪੰਥੀ ਜ਼ਿਆਦਾ, ਅਸੀਂ ਵਿਖਾਵੇਬਾਜ਼ੀ ਸ਼ੋਬਾਜ਼ੀ ਵਿੱਚ ਬਹੁਤ ਜ਼ਿਆਦਾ ਪੈਂਦੇ ਹਾਂ ਅਤੇ ਦੂਜਿਆਂ ਤੋਂ ਬਹੁਤ ਛੇਤੀ ਪ੍ਰਭਾਵਿਤ ਹੁੰਦੇ ਹਾਂ ਜੀ। ਉਹਦੇ ਵਿੱਚ ਫਿਰ ਮਾਰਕੀਟ ਹੈ ਜੀ, ਮਾਰਕੀਟ ਇਹ ਕਦੀ ਨਹੀਂ ਚਾਹੇਗੀ ਵੀ ਤੁਸੀਂ ਸਾਂਝੇ ਇੱਕੋ ਘਰ ਵਿੱਚ ਰਹੀ ਜਾਓ ਜੀ ਜੀ, ਉਹ ਚਾਹੇਗੀ ਤੁਹਾਡੇ ਵੱਖ ਵੱਖ ਬੈਡਰੂਮ ਹੋਣ, ਬਿਲਕੁਲ ਹਰ ਬੈਡਰੂਮ ਦੇ ਵਿੱਚ ਵੱਖਰਾ ਟੈਲੀਵਿਜ਼ਨ ਹੋਏ ਜੀ, ਹਰ ਕਿਸੇ ਕੋਲ ਵੱਖਰੀ ਕਾਰ ਹੋਵੇ, ਹਰ ਕਿਸੇ ਕੋਲ ਵੱਖਰਾ ਮੋਬਾਈਲ ਹੋਵੇ ਜੀ, ਔਰ ਉਸ ਤਰਜ਼ੇ ਜ਼ਿੰਦਗੀ ਨੂੰ ਮੀਡੀਆ ਦੇ ਰਾਹੀਂ ਬਹੁਤ ਜ਼ਿਆਦਾ ਪ੍ਰਫੁੱਲਿਤ ਕੀਤਾ ਜਾਏਗਾ ਬਿਲਕੁਲ, ਉਹ ਐਂ ਸਮਝਣ ਲੱਗ, ਮਤਲਬ ਸਾਡਾ ਜਿਹੜਾ ਇਸ ਵੇਲੇ ਜੀਵਨ ਹੈ ਨਾ ਉਹ ਆਲੇ ਦੁਆਲੇ ਤੋਂ ਵੀ ਵੱਧ ਸਕਰੀਨ ਕਰਾਫਟਡ ਆ ਜੀ ਬਿਲਕੁਲ, ਜੋ ਕੁਛ ਅਸੀਂ ਸਕਰੀਨ 'ਤੇ ਦੇਖ ਰਹੇ ਹਾਂ ਉਹਦੇ ਨਾਲ ਹੀ ਸਾਡੇ ਸਮਾਜ ਦੀ ਕਰਾਫਟਿੰਗ ਹੋ ਰਹੀ ਹੈ ਬਿਲਕੁਲ, ਉਹ ਦੁਖਦਾਈ ਪੱਖ ਹੈ, ਸਾਨੂੰ ਸਮਝਣ ਦੀ ਲੋੜ ਆ, ਸਮਝਣ ਦੀ ਲੋੜ ਹੈ। ਇੱਕ ਬੜੀ ਪਿਆਰੀ ਕਿਤਾਬ ਹੈ ਅਮੈਰੀਕਾ ਦੀ ਚਾਮਸਕੀ ਦੀ ਜੀ, ਮੈਨੂਫੈਕਚਰਿੰਗ ਕੌਨਸੈਂਟ ਜੀ ਜੀ। ਤੁਸੀਂ ਦੇਖੋ ਅੱਜ ਤੋਂ 50 ਸਾਲ ਪਹਿਲਾਂ ਜਿਹੜੀਆਂ ਗੱਲਾਂ ਅਸੀਂ ਕਦੀ ਬਰਦਾਸ਼ਤ ਨਹੀਂ ਸੀ ਕਰ ਸਕਦੇ, ਹੌਲੀ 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 ਉਹ ਗੱਲਾਂ ਅਸੀਂ ਆਪਣੇ ਪਰਿਵਾਰ ਵਿੱਚ ਹੀ ਐਕਸੈਪਟ ਕਰ ਲਈ। ਬਿਲਕੁਲ ਬਿਲਕੁਲ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਪਰ ਜੇ ਮੈਂ ਹੁਣ ਗੱਲ ਕਰਾਂ, ਆਪਾਂ ਜਿਸ ਤਰ੍ਹਾਂ ਸਮੇਂ ਦੇ ਅਨੁਸਾਰ ਸੱਭਿਆਚਾਰਕ ਤਬਦੀਲੀਆਂ ਦੀ ਗੱਲ ਕਰ ਰਹੇ ਹਾਂ, ਅਤੀਤ ਦੀ ਵੀ ਗੱਲ ਕੀਤੀ, ਵਰਤਮਾਨ ਦੀ ਵੀ ਗੱਲ ਕੀਤੀ, ਅਤੇ ਤੁਸੀਂ ਪੰਜਾਬੀ ਸੱਭਿਆਚਾਰ ਦੇ ਭਵਿੱਖ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਭਵਿੱਖ ਤੋਂ ਕਦੀ ਵੀ ਸਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ ਕਿ ਭਵਿੱਖ ਮਾੜਾ ਹੋਏਗਾ ਜੀ, ਲੇਕਿਨ ਭਵਿੱਖ ਮਾੜੇ ਭਵਿੱਖ ਨੂੰ ਜਿਹੜੀਆਂ ਪ੍ਰਵਿਰਤੀਆਂ ਲਿਜਾ ਰਹੀਆਂ ਉਹਨਾਂ ਤੋਂ ਸੁਚੇਤ ਹੋਣਾ ਬੇਹੱਦ ਜ਼ਰੂਰੀ ਹੈ ਜੀ ਬਿਲਕੁਲ। ਗੱਲ ਉੱਥੇ ਆਉਣ ਲੱਗੀ ਸੀ ਕਿ ਤੁਸੀਂ ਮੈਰਿਜ ਇੱਕ ਦੇਖੋ, ਪੰਜਾਬੀਆਂ ਦੀ ਇੱਕ ਸ਼ਾਦੀ ਦੇਖੋ ਅਤੇ ਤੁਹਾਨੂੰ ਸਾਰਾ ਅੰਦਾਜ਼ਾ ਹੋ ਜਾਏਗਾ ਕਿ ਪੰਜਾਬੀ ਇਸ ਵੇਲੇ ਕਿੱਧਰ ਨੂੰ ਜਾ ਰਹੇ ਨੇ। ਉਹਨਾਂ ਦਾ ਖਾਣਾ ਪੂਣਾ ਫਰੈਸ਼ ਫੂਡ ਦੀ ਜਗ੍ਹਾ ਫਾਸਟ ਫੂਡ 'ਤੇ ਆ ਗਿਆ, ਔਰ ਅਸੀਂ ਅਸਲ 'ਚ ਜਿਹੜੀ ਮਾਰਕੀਟ ਸੈਕਟਰ ਗਲੋਬਲਾਈਜੇਸ਼ਨ ਦੇ ਵਿੱਚ ਜਿਹੜੀ ਭਾਰੂ ਧਿਰ ਹੁੰਦੀ ਹੈ ਨਾ ਜੀ, ਉਹ ਹਮੇਸ਼ਾ ਇਹ ਕੋਸ਼ਿਸ਼ ਕਰਦੀ ਹੈ ਕਿ ਤੁਹਾਡੇ ਕਲਚਰ ਦੀ ਹਾਲਤ, ਤੁਹਾਡੇ ਵਿੱਚ ਕਮਤਰੀ ਦਾ ਅਹਿਸਾਸ ਪੈਦਾ ਕੀਤਾ ਜਾਵੇ ਵੀ ਤੁਹਾਡਾ ਖਾਣਾ ਵੀ ਇਨਫੀਰੀਅਰ ਹੈ, ਤੁਹਾਡਾ ਪਹਿਰਾਵਾ ਵੀ ਇਨਫੀਰੀਅਰ ਹੈ, ਤੁਹਾਡੀ ਬੋਲੀ ਵੀ ਇਨਫੀਰੀਅਰ ਹੈ, ਤੁਹਾਡਾ ਧਰਮ ਵੀ ਇਨਫੀਰੀਅਰ ਹੈ। ਇਸ ਕਰਕੇ ਜ਼ਿੰਮੇਵਾਰ ਲੋਕਾਂ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਜਿਹੜੇ ਸਾਡੇ ਸੱਭਿਆਚਾਰ ਦੇ ਬਹੁਤ ਚੰਗੇ ਪੱਖ ਨੇ
ਉਹਨਾਂ ਨੂੰ ਪੇਸ਼ ਕੀਤਾ ਜਾਵੇ ਵੀ ਜੇ ਉੱਥੇ ਇਹ ਕੁਛ ਹੋ ਰਿਹਾ ਤਾਂ ਉੱਥੇ ਸੁਇਸਾਈਡ ਵੀ ਬਹੁਤ ਜ਼ਿਆਦਾ ਹੋ ਰਹੇ ਨੇ। ਜੀ ਜੀ ਬਿਲਕੁਲ ਜੀ, ਅਤੇ ਦੂਰਦਰਸ਼ਨ ਦਾ ਇਹ ਅਦਾਰਾ ਹਮੇਸ਼ਾ ਚਾਹੁੰਦਾ ਹੈ ਕਿ ਸੱਭਿਆਚਾਰ ਬਚਿਆ ਰਹੇ। ਅਸੀਂ ਹਮੇਸ਼ਾ ਸੱਭਿਆਚਾਰ ਦੀਆਂ ਬਾਤਾਂ ਪਾਈਆਂ ਨੇ ਅਤੇ ਦੂਰਦਰਸ਼ਨ ਹਮੇਸ਼ਾ ਸੱਭਿਆਚਾਰ ਦੀਆਂ ਬਾਤਾਂ ਪਾਉਂਦਾ ਰਹੇਗਾ। ਬੇਸ਼ੱਕ ਸਮੇਂ ਦੇ ਅਨੁਸਾਰ ਤਬਦੀਲੀ ਆਈ ਹੈ, ਤਬਦੀਲੀ ਕੁਦਰਤ ਦਾ ਇੱਕ ਪੱਖ ਹੈ, ਪਰ ਤਬਦੀਲੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਸਾਨੂੰ ਪ੍ਰਭਾਵਿਤ ਨਾ ਕਰੇ, ਸਾਡੇ ਸਮਾਜ ਨੂੰ ਪ੍ਰਭਾਵਿਤ ਨਾ ਕਰੇ ਅਤੇ ਸਾਡਾ ਸੱਭਿਆਚਾਰ ਹਮੇਸ਼ਾ ਬਚਿਆ ਰਹੇ, ਮੂਲਕ ਕਦਰਾਂ ਕੀਮਤਾਂ ਨੂੰ ਪ੍ਰਭਾਵਿਤ ਨਾ ਕਰੇ। ਬਿਲਕੁਲ ਜੀ, ਡਾਕਟਰ ਸਾਹਿਬ ਤੁਸੀਂ ਸਟੂਡੀਓ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਹਰਬਾਨੀ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਧੰਨਵਾਦ ਤੁਹਾਡਾ, ਦੂਰਦਰਸ਼ਨ ਦਾ ਵੀ ਬਹੁਤ ਧੰਨਵਾਦ। ਸ਼ੁਕਰੀਆ, ਮਿਹਰਬਾਨੀ।